ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ ਆ ਉਹ ਹੈ PSTET 2018 ਦੇ ਸਰਟੀਫਿਕੇਟਸ ਦੇ ਰਿਲੇਟਿਡ। ਦੇਖੋ ਇਹ ਜਿਹੜੇ ਸਰਟੀਫਿਕੇਟ ਆਪਾਂ ਪਹਿਲਾਂ ਵੀ ਇੱਕ ਵਾਰ ਤੁਹਾਨੂੰ ਇੱਥੇ ਇਨਫੋਰਮੇਸ਼ਨ ਦਿੱਤੀ ਸੀ ਚੈਨਲ ਤੇ ਵੀਡੀਓ ਬਣਾ ਕੇ ਕਿ PSTET 2018 ਦੇ ਜੋ ਸਰਟੀਫਿਕੇਟ ਹੈ ਉਹ ਹੈਗੇ ਆ ਉਹਨਾਂ ਵਿੱਚ ਥੋੜ੍ਹੀ ਜਿਹੀ ਗਲਤੀ ਤੇ ਉਹਦੇ ਵਿੱਚ ਜੋ ਮਿਸ ਪ੍ਰਿੰਟਿੰਗ ਹੋ ਰੱਖੀ ਆ ਉਹਨੂੰ ਚੇਂਜ ਕਰਕੇ ਨਵੇਂ ਸਰਟੀਫਿਕੇਟ ਜਿਹੜੇ ਆ ਉਹ ਜਾਰੀ ਕੀਤੇ ਜਾਣਗੇ। ਇੱਕ ਵਾਰ ਤੋਂ ਮੈਂ ਡਿਟੇਲ ਦੇ ਵਿੱਚ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਇਹਦੀ ਇਨਫੋਰਮੇਸ਼ਨ ਦਿੰਦੀ ਹਾਂ ਤੇ ਕੁਝ ਐਕਸਟਰਾ ਇਨਫੋਰਮੇਸ਼ਨ ਜਿਹੜੀ ਇਹਦੇ ਵਿੱਚ ਦਿੱਤੀ ਜਾਏਗੀ ਉਹ ਦੇਖਣ ਲਈ ਤੁਸੀਂ ਪਲੀਜ਼ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇ ਤੁਹਾਨੂੰ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਆਪਾਂ ਦੇਖ ਸਕਦੇ ਹਾਂ ਇਸ ਲੈਟਰ ਦੇ ਵਿੱਚ ਲਿਖਿਆ ਹੋਇਆ PSTET 2018 ਦੇ ਸਰਟੀਫਿਕੇਟ ਹਾਰਡ ਕਾਪੀ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮੁੜ ਛਪਾਉਣ ਬਾਅਦ ਸੰਬੰਧਿਤ ਡਾਇਟਾਂ ਨੂੰ ਭੇਜਣ ਸੰਬੰਧੀ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੇ ਇਸ ਦਾ ਵਿਸ਼ਾ ਹੈ PSTET 2018 ਦੇ ਸਰਟੀਫਿਕੇਟਾਂ ਦੇ ਵਿੱਚ ਜੋ ਗਲਤੀ ਸੀ ਉਹਨੂੰ ਮੁੜ ਛਪਾਉਣ ਤੋਂ ਬਾਅਦ ਡਾਇਟਾਂ ਦੇ ਵਿੱਚ ਉਹ ਜਿਹੜੇ ਭੇਜੇ ਗਏ ਹੈ ਤੇ ਉਸ ਤੋਂ ਬਾਅਦ ਆਪਣੇ ਲੈਟਰ ਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਸਾਰਾ ਸ਼ੈਡਿਊਲ ਇਹਨਾਂ ਨੇ ਦਿੱਤਾ ਹੈਗਾ ਕਿ ਕਿਹੜੀ ਡਾਇਟ ਵਿੱਚ ਕਿਹੜੀ ਤਰੀਕ ਨੂੰ ਜਿਹੜੇ ਸਰਟੀਫਿਕੇਟ ਆ ਉਹ ਲੈ ਸਕਦੇ ਨੇ। ਉਹ ਡਾਇਟ ਉੱਥੇ ਤੱਕ ਪਹੁੰਚ ਜਾਣਗੇ ਤਾਂ ਤੁਸੀਂ ਉਸ ਤਰੀਕ ਤੱਕ ਜਾ ਕੇ ਆਪਣੀ ਡਾਇਟ ਨੂੰ ਕਨਫਰਮ ਕਰਨਾ ਕਿ ਤੁਹਾਡੇ ਜਿਹੜੇ ਸਰਟੀਫਿਕੇਟ ਆ ਉਹ ਆ ਗਏ ਹਨ ਤੇ ਤੁਸੀਂ ਉਸ ਨੂੰ ਕਦੋਂ ਲੈ ਸਕਦੇ ਹੋ। ਤੇ ਰੋਪੜ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਮੋਹਾਲੀ ਦੇ ਵਿੱਚ ਨਵਾਂ ਸ਼ਹਿਰ 'ਚ ਜੋ ਤਰੀਕ ਸੀ ਉਹ 18 ਦਸੰਬਰ ਦੀ ਸੀ ਤਾਂ ਹੁਣ ਤੱਕ ਤਾਂ ਉੱਥੇ ਜਿਹੜੇ ਸਰਟੀਫਿਕੇਟ ਆ ਪਹੁੰਚ ਵੀ ਚੁੱਕੇ ਹੋਣਗੇ। ਉਹ ਆਈ ਹੋਪ ਰੋਪੜ ਵਾਲੇ ਜਿਹੜੇ ਸਟੂਡੈਂਟਸ ਹੈ ਉਹਨਾਂ ਨੇ ਜਿਹੜੇ ਸਰਟੀਫਿਕੇਟਸ ਆ ਉਹ ਲੈ ਲਏ ਹੋਣਗੇ ਤੇ ਜੇ ਕਿਸੇ ਨੇ ਨਹੀਂ ਵੀ ਲਏ ਤਾਂ ਆਪਣੀ ਡਾਇਟ ਨਾਲ ਕੰਸਰਨ ਕਰਕੇ ਆਪਣੇ ਸਰਟੀਫਿਕੇਟ ਜਿਹੜੇ ਆ ਉੱਥੋਂ ਲਓ। ਫਰੀਦਕੋਟ ਦੇ ਵਿੱਚ ਜਿਹੜੀ ਤਾਰੀਖ ਹੈਗੀ ਉਹ 21 ਦਸੰਬਰ ਦੀ ਰਹੀ ਸੀ ਤੇ ਕਪੂਰਥਲਾ ਜਗਰਾਉਂ ਦੇ ਵਿੱਚ 22 ਦਸੰਬਰ ਜਿਹੜੀ ਡੇਟ ਸੀ, ਫਿਰੋਜ਼ਪੁਰ ਦੇ ਵਿੱਚ 23 ਦਸੰਬਰ ਡੇਟ ਸੀ ਤੇ ਹੁਸ਼ਿਆਰਪੁਰ ਦੇ ਵਿੱਚ 24 ਦਸੰਬਰ, ਸੰਗਰੂਰ ਫਤਿਹਗੜ੍ਹ ਸਾਹਿਬ 28 ਦਸੰਬਰ, ਮਾਨਸਾ 29 ਦਸੰਬਰ, ਮੋਗਾ 30 ਦਸੰਬਰ ਤੇ ਨਾਭਾ 31 ਦਸੰਬਰ। ਤਾਂ ਦੇਖੋ ਤੁਸੀਂ ਨਾਭਾ ਪਟਿਆਲਾ ਜਿਹੜਾ ਹੈਗਾ ਇੱਥੇ ਡਾਇਟ ਦੇ ਵਿੱਚ ਸਭ ਤੋਂ ਲਾਸਟ ਜਿਹੜੀ ਡੇਟ ਹੈ ਉਹ 31 ਦਸੰਬਰ ਰਹੀ ਹੈਗੀ ਤਾਂ ਇੱਥੇ ਜਿਹੜੀ ਹੈਗੀ ਹੈ ਉਹ ਸਰਟੀਫਿਕੇਟ ਪਹੁੰਚ ਚੁੱਕੇ ਹੋਣਗੇ। ਤੁਸੀਂ ਜਾ ਕੇ ਉੱਥੇ ਆਪਣੇ ਸਰਟੀਫਿਕੇਟ ਜਿਹੜੇ ਆ ਉਹ ਕਨਫਰਮ ਕਰ ਸਕਦੇ ਹੋ। ਇੱਕ ਵਾਰ ਡਾਇਟ ਨਾਲ ਕਨਫਰਮ ਕਰ ਲਵੋ ਕਿ ਤੁਹਾਡੇ ਸਰਟੀਫਿਕੇਟ ਜਿਹੜੇ ਆ ਉਹ ਤੁਸੀਂ ਲੈਣੇ ਹਨ ਤੇ ਕਿੰਨੇ ਵਜੇ ਤੱਕ ਤਾਂ ਕਿਸ ਤਰ੍ਹਾਂ ਤੁਸੀਂ ਉਹ ਜਿਹੜੇ ਸਰਟੀਫਿਕੇਟ ਆ ਉਹ ਲੈ ਸਕਦੇ ਹੋ। ਇੱਕ ਵਾਰ ਮੈਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੀ, ਕਾਫੀ ਬੱਚਿਆਂ ਦੀ ਆ ਰਹੀ ਸੀਗੀ ਕੁਐਰੀ ਕਿ ਉਹਨਾਂ ਨੂੰ ਨਹੀਂ ਪਤਾ ਚੱਲ ਰਿਹਾ ਕਿ PSTET 2018 ਦੇ ਵਿੱਚ ਗਲਤੀ ਕੀ ਸੀ ਤੇ ਕੀ ਗਲਤੀ ਉਹਨਾਂ ਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਕਿ ਉਹਨਾਂ ਦਾ ਜਿਹੜਾ ਟੈਟ ਦਾ ਸਰਟੀਫਿਕੇਟ ਹੈ ਉਹ ਗਲਤ ਹੈ। ਤਾਂ ਮੈਂ ਤੁਹਾਨੂੰ ਇੱਕ ਵਾਰ ਆਪਣੀ ਜਿਹੜਾ ਮੇਰੇ ਪਾਸ ਸਰਟੀਫਿਕੇਟ ਕਿਸੇ ਬੱਚੇ ਦਾ ਆਇਆ ਫੋਟੋ ਆਈ ਹੈ ਤਾਂ ਮੈਂ ਉਹਦੇ ਥਰੂ ਤੁਹਾਨੂੰ ਦੱਸਦੀ ਹਾਂ ਕਿ ਉਹਦੇ ਵਿੱਚ ਗਲਤੀ ਕਿੱਥੇ ਹੈਗੀ ਹੈ ਤੇ ਉਹ ਤੁਹਾਨੂੰ ਰਿਮੂਵ ਕਰਕੇ ਜਿਹੜੀ ਦੂਸਰਾ ਨਵਾਂ ਸਰਟੀਫਿਕੇਟ ਲੈਣਾ। ਇੱਕ ਵਾਰ ਜਦੋਂ ਤੁਸੀਂ ਨਵਾਂ ਸਰਟੀਫਿਕੇਟ ਲਓਗੇ ਫਿਰ ਉਸਨੂੰ ਥੋਰੋਲੀ ਚੈੱਕ ਕਰਨਾ, ਜਿਹੜੀ ਗਲਤੀ ਸੀ ਦੇਖਣਾ ਕਿ ਉਹ ਰਿਮੂਵ ਹੋਈ ਹੈ ਜਾਂ ਨਹੀਂ ਹੋਈ ਤੇ ਨਵੇਂ ਸਰਟੀਫਿਕੇਟ ਦੇ ਵਿੱਚ ਪੁਰਾਣੇ ਨਾਲੋਂ ਕੀ ਚੇਂਜਸ ਹੈ। ਮੈਂ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਇਸ ਵੀਡੀਓ 'ਚ ਦੱਸਾਂਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਮੇਰੇ ਸਾਹਮਣੇ ਇੱਕ ਸਰਟੀਫਿਕੇਟ ਦੀ ਫੋਟੋ ਜਿਹੜੀ ਓਪਨ ਹੈ, ਇਸ ਨੂੰ ਮੈਂ ਹਾਫ ਇਸ ਲਈ ਰੱਖਿਆ ਕਿਉਂਕਿ ਬੱਚੇ ਦੀ ਇਸ ਦੇ ਵਿੱਚ ਥੋੜੀ ਪਰਸਨਲ ਇਨਫੋਰਮੇਸ਼ਨ ਆ ਉਹ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੇ ਉੱਪਰ ਵੀ ਜੋ ਕੁਝ ਪਰਸਨਲ ਇਨਫੋਰਮੇਸ਼ਨ ਸੀ ਉਸਨੂੰ ਮੈਨੇ ਜੋ ਹੈ ਮਾਰਕ ਨਾਲ ਹਾਈਡ ਕਰ ਦਿੱਤਾ ਹੈਗਾ। ਤੇ ਇਸ ਦੇ ਵਿੱਚ ਜਿਹੜੀ ਗਲਤੀ ਜੋ ਮਿਸਟੇਕ ਹੈਗੀ ਹੈ ਇਸ ਸਰਟੀਫਿਕੇਟ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਇਹ PSTET 2018 ਦਾ ਜਿਹੜਾ ਸਰਟੀਫਿਕੇਟ ਹੈ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਥੇ ਪੰਜਾਬੀ ਦੇ ਵਿੱਚ ਜੋ ਲਿਖਿਆ ਹੋਇਆ SCER ਅਲੱਗ ਤੋਂ ਇੱਕ S ਜਿਹੜੀ ਇੱਥੇ ਨਵੀਂ ਇਹਨਾਂ ਨੇ ਵਿੱਚ ਗਲਤੀ ਨਾਲ ਪਾ ਦਿੱਤੀ ਹੈ ਉਹ ਇੱਥੇ ਰਿਮੂਵ ਕਰਨੀ ਬਣਦੀ ਹੈ ਕਿ SCER ਤੋਂ ਬਾਅਦ T ਪਾਉਣਾ ਸੀ ਲੇਕਿਨ ਇਹਨਾਂ ਨੇ ST ਪਾਇਆ ਹੋਇਆ। ਤੁਸੀਂ ਨੀਚੇ ਇੰਗਲਿਸ਼ ਨਾਲ ਮੈਚ ਵੀ ਕਰ ਸਕਦੇ ਹੋ। ਦੇਖੋ ਇੰਗਲਿਸ਼ ਦੇ ਵਿੱਚ ਬਿਲਕੁਲ ਸਹੀ ਲਿਖਿਆ ਹੋਇਆ SCERT ਲੇਕਿਨ ਪੰਜਾਬੀ ਦੇ ਵਿੱਚ ਇੱਕ S ਜਿਹੜਾ ਹੈਗਾ ਉਹ ਅਲੱਗ ਤੋਂ ਪਾ ਰੱਖਿਆ ਤੇ ਇਹ ਗਲਤੀ ਇੱਥੇ ਸਰਟੀਫਿਕੇਟ ਦੇ ਵਿੱਚ ਹੋਈ ਹੈ। ਤੇ ਅਗਰ ਤੁਸੀਂ ਆਪਣਾ ਸਰਟੀਫਿਕੇਟ ਜਿਹੜਾ ਉਸਨੂੰ ਚੇਂਜ ਨਹੀਂ ਕਰਵਾਓਗੇ ਜੋ ਨਵੇਂ ਮੁੜ ਜਿਹੜੇ ਸਹੀ ਹੋ ਕੇ ਆਏ ਨੇ ਤਾਂ ਤੁਹਾਡੇ ਸਰਟੀਫਿਕੇਟ ਜਿਹੜਾ ਉਹ ਜਾਲੀ ਮੰਨਿਆ ਜਾਏਗਾ, ਤੁਹਾਡਾ ਸਰਟੀਫਿਕੇਟ ਜਿਹੜਾ ਕਾਊਂਟ ਨਹੀਂ ਕੀਤਾ ਜਾਏਗਾ ਕਿਤੇ ਵੀ। ਇਹੀ ਹੈਗੇ ਕਿ ਤੁਸੀਂ ਆਪਣਾ ਜਿਹੜਾ ਸਰਟੀਫਿਕੇਟ ਆ ਉਹ ਟਾਈਮ ਸਿਰ ਆਪਣੀ ਡਾਇਟ ਦੇ ਵਿੱਚੋਂ ਜਾ ਕੇ ਆਪਣਾ ਜਿਹੜਾ ਹੈਗਾ ਚੇਂਜ ਕਰ ਲਵੋ ਤੇ ਆਪਣਾ ਜਿਹੜਾ ਸਹੀ ਵਾਲਾ ਸਰਟੀਫਿਕੇਟ ਆ ਉਸਨੂੰ ਲੈ ਲਵੋ ਕਿਉਂਕਿ ਅੱਗੇ ਜਿਹੜੇ ਆਪਾਂ ਨੂੰ ਪਤਾ ਹੈ 2364 ETT ਦੀ ਪੋਸਟਾਂ ਜਿਹੜੀਆਂ ਭਰੀਆਂ ਜਾ ਰਹੀਆਂ ਨੇ ਤੇ 3704 ਮਾਸਟਰ ਕੈਡਰ ਦੀ ਵੀ ਪੋਸਟਾਂ ਭਰੀਆਂ ਜਾ ਰਹੀਆਂ ਨੇ ਤੇ ਇਹ ਜਿਹੜੀਆਂ ਪੋਸਟਾਂ ਨੇਗੀ ਫਿਰ ਉਹਨਾਂ ਵਿੱਚ ਤੁਹਾਨੂੰ ਆਪਣਾ ਇਸ PSTET ਦੇ ਸਰਟੀਫਿਕੇਟ ਦੀ ਜ਼ਰੂਰਤ ਪਏਗੀ। ਤੇ ਜੇ ਤੁਹਾਡਾ ਸਰਟੀਫਿਕੇਟ ਜਿਹੜਾ ਸਹੀ ਨਹੀਂ ਹੋਏਗਾ ਔਰ ਜਦ ਕਿ ਸਹੀ ਹੋਣ ਤੋਂ ਬਾਅਦ ਜਿਹੜੇ ਕਰੈਕਟ ਹੋ ਕੇ ਮੁੜ SCERT ਨੇ ਜਾਰੀ ਕਰ ਦਿੱਤੇ ਨੇਗੇ ਤੇ ਫਿਰ ਵੀ ਤੁਸੀਂ ਸਹੀ ਵਾਲਾ ਅਗਰ ਨਹੀਂ ਲਓਗੇ ਤਾਂ ਫਿਰ ਜ਼ਰੂਰ ਉਹ ਤੁਹਾਨੂੰ ਕੁਐਸਚਨ ਕਰ ਸਕਦੇ ਨੇ ਕਿ ਤੁਹਾਡਾ ਸਹੀ ਵਾਲਾ ਸਰਟੀਫਿਕੇਟ ਕਿੱਥੇ ਹੈ। ਹੁਣ ਜਿਨ੍ਹਾਂ ਦੇ ਮਾਈਂਡ 'ਚ ਇਹ ਡਾਊਟ ਆ ਰਿਹਾ ਹੋਏਗਾ ਕਿ ਜਿਹੜੇ ਆਲਰੇਡੀ ਸਕਰੂਟਨੀ ਦੇ ਵਿੱਚ ਪਹਿਲਾਂ ਇਹ ਵਾਲੇ ਜਿਹੜੇ ਹੈਗੇ ਆ ਉਹ ਜਾ ਚੁੱਕੇ ਆ ਆਪਣੇ ਸਰਟੀਫਿਕੇਟ ਵਾਲਾ ਯੂਜ਼ ਕਰ ਚੁੱਕੇ ਤਾਂ ਉਹਨਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਉਹ ਸਾਰਿਆਂ ਦੀ ਹੀ ਗਲਤੀ ਸੀ, ਕਿਸੇ ਇੱਕ ਦੀ ਗਲਤੀ ਨਹੀਂ ਸੀਗੀ ਤੇ ਤਦ ਤੱਕ ਜਿਹੜੇ SCERT ਨੇ ਨਵੇਂ ਜਿਹੜੇ ਠੀਕ ਕਰਕੇ ਸਰਟੀਫਿਕੇਟ ਆ ਉਹ ਜਾਰੀ ਵੀ ਨਹੀਂ ਕੀਤੇ ਸੀਗੇ ਤਾਂ ਹੁਣ ਲੇਕਿਨ ਉਹ ਜਾਰੀ ਕਰ ਦਿੱਤੇ ਹੈਗੇ ਤਾਂ ਹੁਣ ਤੁਸੀਂ ਜ਼ਰੂਰ ਉਸਨੂੰ ਆਪਣਾ ਸਹੀ ਕਰ ਲਵੋ। ਤੇ ਸਹੀ ਹੋਣ ਤੋਂ ਬਾਅਦ ਇੱਕ ਚੀਜ਼ ਤਾਂ ਤੁਹਾਨੂੰ ਇਹ ਚੈੱਕ ਕਰਨੀ ਕਿ ਤੁਹਾਡਾ ਜਿਹੜਾ ਪੰਜਾਬੀ ਦੇ ਵਿੱਚ SCERT ਲਿਖਿਆ ਹੋਇਆ ਉਹ ਬਿਲਕੁਲ ਸਹੀ ਹੋਣਾ ਚਾਹੀਦਾ ਹੈਗਾ। ਤਾਂ ਦੂਸਰਾ ਸੀਰੀਅਲ ਨੰਬਰ ਜਿੱਥੇ ਤੱਕ ਮੈਨੂੰ ਕਮੈਂਟਸ ਆ ਰਹੇ ਸੀ, ਮੈਸੇजेस ਆ ਰਹੇ ਸੀ ਬਹੁਤ ਸਾਰੇ ਕਿ ਜਿਹੜੇ ਸੀਰੀਅਲ ਨੰਬਰ ਹੈਗੇ ਨਵਾਂ ਸੀਰੀਅਲ ਨੰਬਰ ਜਿਹੜਾ ਉਹ ਚੇਂਜ ਹੋ ਕੇ ਆ ਰਿਹਾ ਸਰਟੀਫਿਕੇਟਸ ਦਾ। ਤਾਂ ਤੁਹਾਡਾ ਜਿਹੜਾ ਪੁਰਾਣਾ ਸਰਟੀਫਿਕੇਟ ਹੋਏਗਾ ਉਹਦੇ ਨਾਲ ਸੀਰੀਅਲ ਨੰਬਰ ਤੁਹਾਡਾ ਮੇ ਵੀ ਮੈਚ ਨਹੀਂ ਕਰੇਗਾ ਕਿਉਂਕਿ ਉਹ ਨਵੇਂ ਸੀਰੀਅਲ ਨੰਬਰ ਨਾਲ ਇਸ਼ੂ ਹੋ ਰਹੇ ਨੇ। ਤੇ ਇਹ ਸੀਗੀ ਜੀ ਇਨਫੋਰਮੇਸ਼ਨ PSTET 2018 ਦੇ ਸਰਟੀਫਿਕੇਟ ਦੇ ਰਿਲੇਟਿਡ ਜੋ ਕਿ ਮਿਸ ਪ੍ਰਿੰਟਿੰਗ ਹੋਣ ਕਰਕੇ ਉਹਨਾਂ ਵਿੱਚ ਜੋ ਗਲਤੀ ਸੀਗੀ ਉਹ ਠੀਕ ਹੋ ਕੇ ਦੁਬਾਰਾ ਤੋਂ ਸਾਰੀ ਡਾਇਟਸ ਨੂੰ ਭੇਜੇ ਗਏ ਨੇ। ਸ਼ਡਿਊਲ ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੀ ਹਾਂ।
ਹਾਂਜੀ, ਤਾਂ ਇਹ ਰਿਹਾ ਆਪਣਾ ਸ਼ਡਿਊਲ। ਫਿਰ ਤੋਂ ਤੁਸੀਂ ਆਪਣੀ ਡਾਇਟ ਦੇ ਅਕੋਰਡਿੰਗ ਆਪਣਾ ਸ਼ਡਿਊਲ ਦੇਖ ਸਕਦੇ ਹੋ, ਡੇਟ ਦੇਖ ਸਕਦੇ ਹੋ। ਮੈਂ ਇੱਕ ਵਾਰ ਸਾਰੀ ਡੇਟ ਤੁਹਾਨੂੰ ਬੋਲ ਵੀ ਚੁੱਕੀ ਹਾਂ ਕਿ ਕਿਹੜੀ ਡਾਇਟ ਦੇ ਵਿੱਚ ਜਿਹੜੀ ਇਹ ਡੇਟ ਹੈ ਉਹ ਕਿਹੜੀ ਤਰੀਕ ਨੂੰ ਸਰਟੀਫਿਕੇਟ ਜਾਰੀ ਕੀਤੇ ਜਾਣਗੇ। ਨਾਭਾ ਦੇ ਵਿੱਚ ਸਭ ਤੋਂ ਲੇਟ 31 ਦਸੰਬਰ ਜਿਹੜੀ ਡੇਟ ਸੀਗੀ ਉਹ ਵੀ ਹੁਣ ਨਿਕਲ ਚੁੱਕੀ ਹੈ, ਤਾਂ ਡੈਫੀਨੇਟਲੀ ਉੱਥੇ ਜਿਹੜੇ ਸਰਟੀਫਿਕੇਟ ਆ ਚੁੱਕੇ ਨੇ, ਤੁਸੀਂ ਜਾ ਕੇ ਆਪਣਾ ਸਰਟੀਫਿਕੇਟ ਲੈ ਸਕਦੇ ਹੋ। ਤੇ ਇਹ ਸੀਗੀ ਜੀ PSTET 2018 ਦੇ ਸਰਟੀਫਿਕੇਟ ਰਿਲੇਟਡ। ਆਈ ਹੋਪ ਤੁਹਾਡੇ ਸਾਰੇ ਡਾਊਟਸ ਇਹਦੇ ਕਲੀਅਰ ਹੋਏ ਹੋਣਗੇ। ਤੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਨਾਲ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।